ਤੁਹਾਡਾ ਜਿਹੜਾ ਸ਼ੌਂਕ ਹੈ, ਇੰਟਰਸਟ ਹੈ ਨਾ ਜਿਹੜਾ ਜਿਹੜੇ ਪਾਸੇ, ਤੇ ਦਿਮਾਗ ਨੇ ਤੁਹਾਨੂੰ ਉਹੋ ਜਿਹਾ ਕੁਛ ਹੀ ਦੇਣਾ, ਨਵੇਂ ਤੋਂ ਨਵੀਂ ਟੈਕਨੀਕ, ਨਵੇਂ ਤੋਂ ਨਵੇਂ ਰਾਹ, ਨਵੇਂ ਤੋਂ ਨਵੇਂ ਰਾਹ। ਵੇਖੋ, ਜਦੋਂ ਤੁਸੀਂ ਮੋਟਰਸਾਈਕਲ ਲੈਣਾ ਹੁੰਦਾ ਹੈ, ਤੁਸੀਂ ਇੱਕ ਏਮ ਦਿੰਦੇ ਆ ਦਿਮਾਗ ਨੂੰ ਵੀ ਮੈਂ ਮੋਟਰਸਾਈਕਲ ਖਰੀਦਣਾ ਹੈ। ਉਦਾਂ ਤੁਹਾਡੇ ਸਾਹਮਣੇ ਉਹ ਹਜ਼ਾਰਾਂ ਮੋਟਰਸਾਈਕਲ ਲੰਘ ਜਾਂਦੇ ਐ, ਪਰ ਜਦੋਂ ਤੁਸੀਂ ਖਰੀਦਣਾ ਹੁੰਦਾ ਹੈ ਫਿਰ ਕਦੇ ਕੋਈ ਰੰਗ ਆ ਜਾਂਦਾ, ਕਦੇ ਕੋਈ। ਜਿਹੜਾ ਵੀ ਕੋਲੋਂ ਲੰਘਦਾ ਦਿਮਾਗ ਵਿਖਾਉਂਦਾ ਵੀ ਇਹਨੂੰ ਵੇਖ, ਆਹ ਰੰਗ ਠੀਕ ਹੈ, ਆਹ ਰੰਗ ਵਧੀਆ ਹੈ। ਜਦੋਂ ਤੁਸੀਂ ਗੱਡੀ ਖਰੀਦਣੀ ਹੋਵੇ ਦਿਮਾਗ ਨੂੰ ਪਤਾ ਲੱਗ ਜਾਂਦਾ। ਤੁਸੀਂ ਫੈਸਲਾ ਕਰ ਲਿਆ ਗੱਡੀ ਲੈਣੀ ਹੈ, ਤੁਹਾਨੂੰ ਹਰੇਕ ਗੱਡੀ ਤੇ ਧਿਆਨ ਜਾਂਦਾ ਵੀ ਆਹ ਗੱਡੀ, ਕਿਉਂਕਿ ਦਿਮਾਗ ਨੂੰ ਮੈਸੇਜ ਦਿੱਤਾ ਤੁਸੀਂ ਵੀ ਮੈਂ ਗੱਡੀ ਲੈਣੀ ਹੈ, ਤੇ ਗੱਡੀਆਂ ਵਾਲੇ ਪਾਸੇ ਹੀ ਫਿਰ ਧਿਆਨ ਜਾਂਦਾ। ਤੁਸੀਂ ਕੱਪੜਾ ਖਰੀਦਣ ਗਏ ਹੋਵੋ, ਜੁੱਤੇ ਖਰੀਦਣ ਗਏ ਹੋਵੋ, ਅੱਗੇ ਤੁਸੀਂ ਰੋਜ਼ ਲੰਘੇ ਸੀ, ਤੁਹਾਨੂੰ ਕਦੇ ਜੁੱਤਿਆਂ ਵਾਲੀ ਦੁਕਾਨ ਨਹੀਂ ਦਿਸੀ ਹੁੰਦੀ, ਪਰ ਜਿੱਦਣ ਖਰੀਦਣੇ ਹੁੰਦੇ ਨੇ ਉਦੋਂ ਜੁੱਤਿਆਂ ਵਾਲੀਆਂ ਸਾਰੀਆਂ ਦੁਕਾਨਾਂ ਦਿਸਣ ਲੱਗ ਪੈਂਦੀਆਂ। ਦਿਮਾਗ ਨੂੰ ਪਤਾ ਲੱਗ ਜਾਂਦਾ ਵੀ ਜੁੱਤੇ ਖਰੀਦਣੇ ਨੇ, ਆਹ ਵੀ ਇੱਕ ਦੁਕਾਨ ਹੈ, ਆਹ ਵੀ ਇੱਕ ਦੁਕਾਨ ਹੈ, ਆਹ ਵੀ ਇੱਕ ਦੁਕਾਨ ਹੈ। ਸਬਜ਼ੀ ਨਹੀਂ ਖਰੀਦਣੀ, ਤੁਸੀਂ ਪਟਿਆਲੇ ਚਲੇ ਜਾਓ, ਤੁਹਾਨੂੰ ਪਤਾ ਨਹੀਂ ਲੱਗਣਾ ਕਿੰਨੀਆਂ ਗਰੇੜੀਆਂ ਲੰਘੀਆਂ ਕੋਲੋਂ। ਪਰ ਜਿੱਦਣ ਖਰੀਦਣਾ ਹੋਵੇ, ਜੋ ਸਬਜ਼ੀ ਖਰੀਦਣੀ ਹੈ, ਤੁਹਾਨੂੰ ਹਰੇਕ ਰੇੜੀ ਦਿਮਾਗ ਨੇ ਵਿਖਾ ਦੇਣੀ ਹੈ ਵੀ ਆਹ ਵੀ ਵੇਖੇ ਬਿਨਾਂ ਲੰਘ ਗਿਆ, ਆਹ ਵੀ ਵੇਖ, ਆਹ ਵੀ ਵੇਖ। ਦਿਮਾਗ ਦੇ ਵਿੱਚ ਸੇਵ ਕਰ ਦਿੰਦੇ ਹੋ, ਜਦੋਂ ਤੁਸੀਂ ਏਮ ਦੇ ਦਿੰਦੇ ਹੋ ਫਿਰ ਇਹ ਤੁਹਾਨੂੰ ਹਰੇਕ ਚੀਜ਼ ਵਿਖਾਉਂਦਾ। ਦਿਮਾਗ ਹੈ ਜਿਹੜਾ, ਬ੍ਰੇਨ ਹੈ ਜਿਹੜਾ, ਇਹ ਇਦਾਂ ਕੰਮ ਕਰਦਾ, ਇਹ ਵੇਖ ਲੈਂਦਾ ਤੂੰ ਚਾਹੁੰਦਾ ਕੀ ਹੈ। ਤੇ ਜਦੋਂ ਇਹ ਵੇਖ ਲੈਂਦਾ ਵੀ ਪੁੱਠੇ ਸਿੱਧੇ ਕੰਮ ਕਰਨੇ ਨੇ, ਫਿਰ ਤੈਨੂੰ ਸਾਰੇ ਪਾਸੇ ਵਿਖਾਉਂਦਾ ਵੀ ਆਹ ਵੀ ਵੇਖ, ਆ ਵੀ ਵੇਖ, ਆ ਵੀ ਵੇਖ। ਤੇਰਾ ਇੰਟਰਸਟ ਵੇਖ ਲੈਂਦਾ ਹੈ। ਵੀਰੋ ਭੈਣੋ, ਸਾਡਾ ਸ਼ੌਂਕ ਵੇਖ ਲੈਂਦਾ ਹੈ। ਇੱਕ ਤੇ ਹੁੰਦਾ ਏਦਾਂ ਨਹੀਂ ਵੇਖਦਾ ਵੀ ਬੜਾ ਬੜਾ ਬੱਲੇ ਕਿਆ ਧਾਰਨਾ ਗਾਉਂਦੇ ਨੇ, ਆਪਾਂ ਹੁਣ ਗਾਈਆਂ ਹੀ ਨੇ, ਇਹ ਨਹੀਂ ਵੇਖਦਾ, ਇਹ ਇੰਟਰਸਟ ਵੇਖਦਾ ਹੈ। ਦਿਮਾਗ ਵੀ ਅੰਦਰ ਹੀ ਹੈ, ਤੇ ਦਿਮਾਗ ਦੇ ਵਿੱਚ ਹੀ ਸਾਰੇ ਤੇਰੇ ਸ਼ੌਂਕ ਸੇਬ ਨੇ, ਇਹਨੂੰ ਸਭ ਪਤਾ ਹੈ ਵੀ ਇੱਥੇ ਹੀ ਪਿਆ ਗੰਦਮੰਦ ਤੇਰਾ ਸਾਰਾ। ਸਾਡੇ ਬ੍ਰੇਨ ਨੂੰ ਸਭ ਪਤਾ ਵੀ ਇੱਥੇ ਹੀ ਪਿਆ। ਇੰਟਰਸਟ ਵੇਖਦਾ, ਸ਼ੌਂਕ ਵੇਖਦਾ। ਤੇ ਤੁਸੀਂ ਜਿਹੜੀ ਚੀਜ਼ ਤੇ ਬਹੁਤ ਇੰਟਰਸਟਡ ਹੋ, ਉਸੇ ਤਰ੍ਹਾਂ ਦੇ ਨਵੇਂ ਤੋਂ ਨਵੇਂ ਚੀਜ਼ਾਂ ਸਾਹਮਣੇ ਕੱਢ ਰੱਖੇਗਾ। ਇੰਟਰਸਟ ਕਿਹੜੀ ਚੀਜ਼, ਸ਼ੌਂਕ ਕਿਹੜੀ ਚੀਜ਼। ਤੇ ਮੈਂ ਅੱਗੇ ਵੀ ਕਿਹਾ ਸੀ, ਗਿਆਨ ਕਿਤਾਬਾਂ 'ਚ ਨਹੀਂ ਹੁੰਦਾ, ਗਿਆਨ ਤੁਹਾਡੇ ਸ਼ੌਂਕ 'ਚ ਹੁੰਦਾ। ਜੇ ਅੰਦਰ ਸ਼ੌਂਕ ਹੈ ਤੇ ਗਲੀਆਂ ਦੇ ਕੱਖ ਵੀ ਸਿਖਾਉਣਗੇ, ਡਿੱਗਦੇ ਪੱਤੇ ਵੀ ਸਿਖਾਉਣਗੇ, ਦਾੜੀ ਹੋ ਰਹੀ ਚਿੱਟੀ ਵੀ ਸਿਖਾਏਗੀ, ਮੂੰਹ ਤੇ ਪੈਰੀਆਂ ਝੁਰੜੀਆਂ ਵੀ ਸਿਖਾਉਣਗੀਆਂ। ਹਰ ਮੌਤ ਜਿਹੜੀ ਆਂਢੀ ਗੁਆਂਢੀ ਰਿਸ਼ਤੇਦਾਰਾਂ 'ਚ ਹੋਏਗੀ ਸਿਖਾਏਗੀ। ਹੁਣ ਤੂੰ ਸਿਖਿਆਰਥੀ ਬਣ ਗਿਆ, ਹੁਣ ਤੂੰ ਸਿੱਖਣਾ ਚਾਹੁੰਦਾ ਹੈ ਤੇ ਪੱਤੇ ਵੀ ਸਿਖਾਉਂਦੇ ਆ। ਗਿਆਨ ਤੁਹਾਡੀ ਤੜਪ ਵਿੱਚ ਹੈ, ਤੁਹਾਡੇ ਇੰਟਰਸਟ ਵਿੱਚ ਹੈ, ਤੁਹਾਡੇ ਸ਼ੌਂਕ ਵਿੱਚ ਗਿਆਨ ਹੈ। ਬਸ ਸ਼ੌਂਕ ਪੈਦਾ ਕਰ ਲਓ, ਇੱਕ ਇੱਕ ਜर्रा ਸਿਖਾਉਣ ਲੱਗ ਜਾਂਦਾ। ਫਿਰ ਹੁਣ ਸ਼ੌਂਕ ਕਾਹਦਾ, ਅੰਦਰ ਰੀਝ ਕੀ ਹੈ, ਸ਼ੌਂਕ ਕੀ ਹੈ, ਤੁਸੀਂ ਭਾਲਦੇ ਕੀ ਹੋ। ਦਿਮਾਗ ਤੁਹਾਨੂੰ ਉਹੀ ਚੀਜ਼ਾਂ ਸਾਹਮਣੇ ਰੱਖੇਗਾ। ਜਿਹੜੇ ਬੰਦੇ ਦੇ ਖਿਆਲ ਅੰਦਰ ਗਲਤ ਚੱਲਦਾ, ਦਿਮਾਗ 'ਚ ਇਹ ਚੱਲਦਾ, ਪੁੱਠਾ ਸਿੱਧਾ ਸੋਚਦਾ, ਉਹਨੂੰ ਫਿਰ ਉਦਾਂ ਦੀ ਚੀਜ਼ਾਂ ਦਿਖਾਉਂਦਾ। ਜਿਹੜਾ ਚਾਹੁੰਦਾ ਹੀ ਫਰੈਂਡਸ਼ਿਪ ਹੈ, ਕੋਈ ਵੀ ਮੇਰੀ ਫਰੈਂਡਸ਼ਿਪ ਹੋ ਜਾਏ, ਹੋ ਜਾਂਦੀ ਹੈ ਕਿਤੇ, ਉਹੀ ਵਿਖਾਈ ਜਾਂਦਾ ਦਿਮਾਗ। ਜਿਹੜਾ ਚਾਹੁੰਦਾ ਹੀ ਇਹ ਹੈ ਵੀ ਮੈਨੂੰ ਗੁਰਬਾਣੀ ਦੀ ਸਮਝ ਆਵੇ, ਫਿਰ ਦਿਮਾਗ ਨੂੰ ਪਤਾ ਲੱਗ ਜਾਂਦਾ, ਫਿਰ ਉਹਦੀ ਸਮਝ ਆਉਣ ਲੱਗ ਜਾਂਦੀ ਹੈ। ਤੇ ਜੇ ਤੁਸੀਂ ਚਾਹੁੰਦੇ ਹੋ ਵੀ ਮੈਂ ਵਿਚਾਰਵਾਨ ਬਣਾ, ਮੈਂ ਵਿਵੇਕੀ ਬਣਾ, ਮੈਨੂੰ ਪੱਤੇ ਚੋਂ ਵੀ ਸਮਝ ਆਉਣ ਲੱਗੇ, ਤੇ ਦਿਮਾਗ ਨੂੰ ਪਤਾ ਲੱਗ ਜਾਂਦਾ ਇਹਦਾ ਸ਼ੌਂਕ ਹੈ, ਫਿਰ ਉਦਾਂ ਦੀਆਂ ਬਖਸ਼ਿਸ਼ਾਂ ਕਰਦਾ। ਕਿਉਂਕਿ ਪ੍ਰਮਾਤਮਾ ਦਾ ਪਾਰਟ ਹੈ ਦਿਮਾਗ, ਰੱਬ ਸਾਰੇ ਪਾਸੇ ਫੈਲਿਆ ਹੋਇਆ, ਇਹ ਵੀ ਉਹਦਾ ਹੀ ਇੱਕ ਹਿੱਸਾ ਹੈ। ਕੁਦਰਤ ਦਾ ਸਿਸਟਮ ਇਦਾਂ ਦਾ, ਜੋ ਮੰਗ ਹੈ ਠਾਕੁਰ ਆਪਣੇ ਤੇ ਸੋਈ ਦੇਵੈ। ਜੋ ਮੰਗਾਂਗੇ ਮਿਲੇਗਾ, ਜੋ ਸ਼ੌਂਕ ਰੱਖਾਂਗੇ ਮਿਲੇਗਾ। ਇੱਛਾ ਕੀ ਹੈ, ਸ਼ੌਂਕ ਕੀ ਹੈ, ਇੰਟਰਸਟ ਕਿਹੜੀ ਚੀਜ਼ ਵਿੱਚ ਹੈ। ਤੇ ਜੇ ਇੰਟਰਸਟ ਨਹੀਂ, ਸ਼ੌਂਕ ਨਹੀਂ, ਫਿਰ ਤੂੰ ਕਵੇਂ ਮੇਰਾ ਵਿਵੇਕ ਕਿਉਂ ਨਹੀਂ ਜਾਗਦਾ, ਕਦੇ ਵੀ ਨਹੀਂ ਜਾਗਣਾ। ਵਿਵੇਕ ਬੁੱਧ ਮੈਨੂੰ ਕਿਉਂ ਨਹੀਂ ਆਉਂਦੀ, ਕਦੇ ਵੀ ਨਹੀਂ ਆਉਣੀ। ਇੰਟਰਸਟ, ਸ਼ੌਂਕ। ਬੜੇ ਆਪਾਂ ਨੇ ਨਾਲ ਗੱਲ ਨਹੀਂ ਕਰਦੇ ਬੰਦੇ,
भाई साहब किहड़ियां किताबां पढ़दे आ, कोई किताब नहीं पढ़ी, लोड़ ही नहीं पैंदी। इंटरस्ट है, तू सामने बह जा, तेरे विचों ही किन्नियां गल्लां समझ आ जाणगीਆਂ। तू अपने घर दीयां गल्लां करी, ਉਹਦੇ ਚੋਂ ਹੀ किन्ना कुछ सिख लवांगे। शौक है ना भी सिखना, समझना है, जद आपे ही इंटरस्ट होवे बस। ਆਪਾਂ ਗੱਲ ਕਰਦੇ ਸੀ ਕੱਲ ਵੀ ਮੰਨ ਲਓ ਪ੍ਰਸ਼ਾਦਾ ਛਕਣ ਲੱਗੇ ਆ, ਕੋਈ ਬੰਦਾ ਗੱਲ ਤੋਰ ਲੈਂਦਾ, ਅੱਧਾ ਘੰਟਾ ਦੀਵਾਨ ਵਾਲੀ ਗੱਲ ਨਹੀਂ ਹੁੰਦੀ, ਆਪਾਂ ਤੁਰਦੇ ਆ ਆਪੇ ਗੱਲ ਚੱਲਦੀ ਹੈ। ਹੁਣ ਇੰਟਰਸਟ ਹੈ, ਸ਼ੌਕ ਹੈ। ਪਰ ਜਿਹੜੇ ਬੰਦਿਆਂ ਨਾਲ ਆਪਾਂ ਗੱਲ ਕਰਦੇ ਆ ਵੀ ਮੈਂ ਦਿਨ ਵਿੱਚ 10 ਵਾਰੀ ਗੱਲ ਕੀਤੀ, ਮੈਂ ਕੱਲ ਇਹਨੂੰ ਪੁੱਛਦਾ ਸੀ, ਮੈਂ ਕਿਹਾ ਆਪਾਂ ਆ ਗੱਲਾਂ ਕਰ ਰਹੇ ਆ ਗਿਆਨ ਦੀਆਂ, ਪਹਿਲਾਂ ਸਵੇਰੇ ਕੀਤੀ, ਫਿਰ ਦੁਪਹਿਰੇ ਕੀਤੀ, ਫਿਰ ਤੁਰਨ ਲੱਗਿਆਂ ਵੀ ਕੀਤੀ, ਰਾਤ ਵੇਲੇ ਵੀ ਕੀਤੀ, 4-5 ਵਾਰੀ ਅਸੀਂ ਅੱਧਾ ਘੰਟਾ ਗੱਲ ਕੀਤੀ। ਤੇ ਮੈਂ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਤੂੰ ਹਫ਼ਤਾ ਕ ਜਾ ਕੇ ਆਏ, ਘੁੰਮ ਕੇ ਆਏ ਆ, ਤੁਸੀਂ ਗੇੜੇ ਗੂੜੇ ਕੱਢਦੇ ਰਹੇ ਆ, ਤੁਸੀਂ ਭਲਾ ਇਦਾਂ ਦੀਆਂ ਗੱਲਾਂ ਕਰਦੇ ਆ? ਕਹਿੰਦੇ ਨੇੜੇ ਤੇੜੇ ਵੀ ਕਿਤੇ ਘਰਾਂ 'ਚ ਇਦਾਂ ਦੀਆਂ ਗੱਲਾਂ ਹੁੰਦੀਆਂ ਵੀ ਆ ਐ ਹੋਣਾ ਚਾਹੀਦਾ, ਆ ਇਦਾਂ, ਆ ਇਦਾਂ, ਆ ਇਦਾਂ। ਇਹਦੇ ਤੇ ਕਿਸੇ ਦਾ ਇੰਟਰਸਟ ਹੀ ਨਹੀਂ, ਸ਼ੌਂਕ ਹੀ ਨਹੀਂ। ਮਤਲਬ ਆਪਣੇ ਬੰਦੇ ਨਾਲ ਗੱਲ ਕਰ ਲਓ ਤੇ 3 ਮਹੀਨਿਆਂ ਬਾਅਦ ਆਓ, 3 ਮਹੀਨਿਆਂ ਬਾਅਦ ਉਹ ਕਹੇਗਾ 3 ਮਹੀਨੇ ਵਿੱਚ ਦੀ ਕੋਈ ਗੱਲ ਹੀ ਨਹੀਂ ਕੀਤੀ, ਹੋਈ ਹੋਈ ਨਹੀਂ। ਇੰਟਰਸਟ ਨਹੀਂ, ਸ਼ੌਂਕ ਨਹੀਂ। ਜੇ ਸ਼ੌਂਕ ਹੋਏਗਾ ਤਾਂ ਗੱਲ ਬਣਦੀ ਹੈ। ਇੰਟਰਸਟ, ਤੜਪ, ਤੀਬਰ ਇੱਛਾ ਚਾਹੀਦੀ ਹੈ। ਜਦੋਂ ਉਹ ਤੜਪ ਹੁੰਦੀ ਹੈ ਫਿਰ ਹਰ ਚੀਜ਼ ਸਿਖਾਉਣ ਲੱਗ ਜਾਂਦੀ ਹੈ। ਹਰ ਚੀਜ਼ ਐ ਲੱਗਦਾ ਸਾਨੂੰ ਗਿਆਨ ਦੇ ਰਹੀ ਹੈ। ਤੁਸੀਂ ਹਰ ਚੀਜ਼ ਤੋਂ ਸਿੱਖੋਗੇ, ਹਰ ਚੀਜ਼ ਤੋਂ। ਕਿਤਾਬਾਂ ਵੀ ਲੋਕਾਂ ਨੇ ਆਲੇ ਦੁਆਲੇ ਨੂੰ ਵੇਖ ਕੇ ਲਿਖੀਆਂ ਨੇ, ਫਿਰ ਤੁਸੀਂ ਆਪ ਹੀ ਆਲੇ ਦੁਆਲੇ ਨੂੰ ਵੇਖ ਕੇ ਸਮਝਣ ਲੱਗ ਗਏ। ਕਿਸੇ ਬੰਦੇ ਨੇ ਸਮਝ ਕੇ ਹੀ ਸਮਝਾਇਆ, ਕਿਤਾਬਾਂ ਆਲੇ ਦੁਆਲੇ ਨੂੰ ਵੇਖ ਕੇ ਹੀ ਬਣਾਈਆਂ ਨੇ, ਤੇ ਤੁਸੀਂ ਆਲੇ ਦੁਆਲੇ ਨੂੰ ਵੇਖ ਕੇ ਆਪ ਹੀ ਸਮਝਣ ਲੱਗ ਗਏ। ਬਸ ਹਰ ਚੀਜ਼ ਨੂੰ ਸਮਝਣ ਲੱਗ ਗਏ, ਇੱਕ ਇੱਕ ਚੀਜ਼ ਤੋਂ ਨੌਲੇਜ ਲਈ। ਗੁਰੂ ਸਾਹਿਬ ਨੇ ਕੂਕਰ ਨੂੰ ਵੇਖਿਆ ਤੇ ਉਹਨੂੰ ਵੇਖ ਕੇ ਐਗਜ਼ੈਂਪਲਾਂ ਦਿੱਤੀਆਂ, ਸੂਰ ਨੂੰ ਵੇਖਿਆ ਐਗਜ਼ੈਂਪਲਾਂ ਦਿੱਤੀਆਂ, ਕੱਛੂ ਨੂੰ ਵੇਖਿਆ ਐਗਜ਼ੈਂਪਲਾਂ ਦਿੱਤੀਆਂ। ਤੁਸੀਂ ਵੀ ਜਦੋਂ ਸਮਝਣ ਲੱਗ ਜਾਓਗੇ, ਆਲੇ ਦੁਆਲੇ ਨੂੰ ਪੜ੍ਹਨ ਲੱਗ ਜਾਓਗੇ, ਆਪਣੇ ਆਪ ਦਿਮਾਗ ਖੁੱਲ ਜਾਂਦਾ। ਪਰ ਸ਼ੌਂਕ ਪੈਦਾ ਕਰੀਏ, ਆਪਣੇ ਆਪ ਨੂੰ ਵੇਖੀਏ ਖੜੇ ਕਿੱਥੇ ਆ, ਇੰਟਰਸਟ ਕਿਹੜੀਆਂ ਚੀਜ਼ਾਂ ਵਿੱਚ ਹੈ, ਸ਼ੌਂਕ ਕਿਹੜੀਆਂ ਚੀਜ਼ਾਂ ਵਿੱਚ ਹੈ। ਕਈ ਬੰਦਿਆਂ ਨੂੰ ਖਾਣ ਵਾਲੀ ਹਰ ਚੀਜ਼ ਬਾਰੇ ਨੌਲੇਜ ਹੁੰਦੀ ਹੈ, ਆਹ ਚੀਜ਼ ਹੈ, ਐ ਹੈ, ਐ ਹੈ, ਐ ਹੈ। ਉਹਨੂੰ ਆਪ ਪੁੱਛ ਲਓ ਜਾ ਕੇ ਵੀ ਅੱਛਾ ਇੱਥੋਂ ਕੀ ਕੀ ਮਿਲਦਾ, ਆਹ ਵੀ ਮਿਲਦਾ, ਐ ਹੁੰਦਾ, ਇਹਦੇ 'ਚ ਐ ਪੈਂਦਾ, ਇਹਦੇ 'ਚ ਫਿਰ ਐ ਪੈਂਦਾ, ਸਾਰਾ ਪਤਾ। ਕੱਪੜਿਆਂ ਦੇ ਬ੍ਰਾਂਡਾਂ ਦਾ ਕਈਆਂ ਨੂੰ ਬਹੁਤ ਪਤਾ, ਆਹ ਬ੍ਰਾਂਡ ਹੈ, ਆਹ ਬ੍ਰਾਂਡ ਹੈ, ਇਹਨੇ ਆਹ ਕੱਪੜੇ ਕੱਢੇ, ਫਿਰ ਇਹਦੇ ਆਹ ਆਏ। ਕਈਆਂ ਨੂੰ ਜੁੱਤਿਆਂ ਦਾ ਬੜਾ ਪਤਾ, ਇਹਦੇ 'ਚ ਆਹ ਹੁੰਦਾ, ਇਹਦੇ 'ਚ ਐ ਹੈ, ਇਹਦੇ 'ਚ ਐ ਹੈ। ਨੌਲੇਜ ਬਥੇਰੀ ਹੈ, ਪਰ ਧਿਆਨ ਹੀ ਜੁੱਤਿਆਂ 'ਚ ਹੈ ਤੇ ਜੁੱਤਿਆਂ ਬਾਰੇ ਪਤਾ ਹੈ, ਧਿਆਨ ਕੱਪੜਿਆਂ 'ਚ ਹੈ, ਕੱਪੜਿਆਂ ਬਾਰੇ ਪਤਾ ਹੈ। ਜੇ ਧਿਆਨ ਸਮਝ ਵਾਲੇ ਪਾਸੇ ਹੋਏਗਾ, ਗੁਣਾਂ ਵਾਲੇ ਪਾਸੇ ਹੋਏਗਾ ਤੇ ਗੁਣ ਵੀ ਹੋਣਗੇ। ਇੰਟਰਸਟ ਤੇ ਹੋਵੇ, ਅੰਦਰ ਲਗਨ ਤੇ ਹੋਵੇ ਵੀ ਮੈਂ ਸਿੱਖਣਾ, ਅਸੀਂ ਨਵਾਂ ਸਿੱਖਣਾ, ਅਸੀਂ ਦਿਮਾਗ ਚਲਾਉਣਾ। ਫਿਰ ਤੁਹਾਡੇ ਇੰਟਰਸਟ ਦੇ ਹਿਸਾਬ ਨਾਲ ਆਪਣੇ ਆਪ ਰਾਹ ਖੁੱਲਦੇ ਜਾਂਦੇ ਐ।